इतों ही आप लड़ी नूं अगे लैके चलना है जी। असीस बख्शदियां होइयां फतेह परवानों आखो जी वाहेगुरु जी का खालसा वाहेगुरु जी की फतेह। हुण जंग खत्म होई, कई दिन सतगुरु पातशाह इत्थे टिकाणा करदे ऐ, सिखां दे हौसले भी वधे, सतगुरु पातशाह भी अत दे प्रसन्न होए। ते हुण इह गल पक्की हो चुकी सी वी वजीर खान इस इलाके विच दुबारा नहीं आएगा। इस करके पातशाह वजीर खान, सिख भी वजीर खान दे डर तों भय तों मुक्त हो चुके सी। हुण फिर सतगुरु पातशाह ने आसे पासे इलाके दे विच जा के पातशाह ने सिखी का प्रचार करना आरंभ किया। खंडे बाटे की पॉलिस जिहड़ी पातशाह ने वक् वक् थावां उत्ते तैयार करनी शुरू की गुरमुखो। फिर इत्थे सतगुरु पातशाह लगभग ये कह लो भी कई महीने पातशाह इस इलाके विच रहे। आसे पासे पिंडां च नगरां च कई कई दिन पातशाह दीवान सजाउंदे रहे और सतगुरु पातशाह जुल्मी हुकूमत दे विरुद्ध सिखां नूं एकत्र करन दा हुक्म भी दिंदे रहे। चलदियां चलदियां खदराणे दा भरा सी रुपाणा ते पातशाह रुपाणे नगर दे विच पहुंचे, जिथे पातशाह ने जंग लड़ी ना मुक्तसर साहिब दी खदराणे दी ढाब। वह खदराणे दा भरा सी रुपाणा, उत्थे पातशाह नगर दे विच सिखां ने कुछ ने बेनती की पातशाह साढ़े नगर भी जाके चरण पाओ। उत्थे पातशाह पहुँचते ने, एक दिन इतिहासकार कहिंदे ने भी दुपहर का समय, छोटे छोटे कौतक ने पातशाह ने इत्थे सरचाए सिखां नूं दुबारा संगठित करन दे लई। दुपहर का समय सतगुरु पातशाह सिखां दे नाल विचार चर्चा करते पए ने। ते गुरमुखो जिस दरख्त दे थले सतगुरु पातशाह बैठे ने ना, उस दरख्त दे उपर कां बैठा है। ते कां जिहड़ा है जोर जोर दी कां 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 करदा पिया। पातशाह जदों रौला पाउंदा दो गल्लां करदा करदा रुक जांदे है। सतगुरु पातशाह जदों रौला पाउंदा कां कां करदा रहा, इन्ने नूं बैठे सन झाड़ियां दे विच्चों इक सप निकलिया ते सप नूं देख के कुछ सिख खड़े हो गए। सतगुरु पातशाह दे कोल भाई मिलागर सिंह, सतगुरु पातशाह कहिंदे भाई मिलागर सिंह सब तों पहलां इस सप नूं सुधारो। उस समय भाई सप मिलागर सिंह गया, गुरमुखो तेग चलाई ते सप दे रुट कर दिते। सिख बड़े जे हैरान होए पातशाह दे इस कौतक नूं देख। चंगा पला सप आउंदा सी, पातशाह ने पता नहीं क्यों इदां इह छोटे जीव नूं मरवा दिता। फिर सतगुरु पातशाह जी ने भाई मिलागर सिंह नूं क्या कहन लगे, जिहड़ा उह कां बैठा तीर कमान नाल उहनूं वी मार दिओ, रौला पाउंदा पिया। मिलागर सिंह थोड़ा झुकिया, पातशाह ने तीर कमान पकड़ी ते गुरमुखो कां जदों उड्डण लग्गिया ते उड्डदियां होइयां पातशाह ने निशाना मारिया ते कां नूं वी मार दिता। कुछ सिखां दे मनां दे विच इस गल दा बड़ा चर्चा चलिया वी पातशाह जी शेरां दा शिकार करन वाले सतगुरु पातशाह कां ते सप नूं क्यों मारी जांदे आ। इदां इक सिख ने खड़े होके कहा, सतगुरु पातशाह इह की कौतक रचाया है, असीं सुणिया सी वी सतगुरु शेरां दा शिकार करदा ते सानूं माण हुंदा सी पातशाह वी सतगुरु सिखां दा शेर दा शिकार करन वाले सतगुरु पातशाह सिख आ असीं, पातशाह की हुण कां नूं मार दिता सप नूं मार दिता, सतगुरु पातशाह की कहा करांगे वी सतगुरु सप्पां दा शिकार करदे आ कां दा शिकार करदे आ। वी पातशाह गल कोई बनी नहीं, गल की है। सतगुरु पातशाह कहिंदे मारिया नहीं, असल विच असीं इहनां दा उधार कीता। तुसीं गुरमुखो अड जाओ ना उस इलाके विच, अस्थान बने हुए आ सतगुरु पातशाह दे, गुरद्वारा साहिब बने हुए आ। सतगुरु पातशाह असीं नहीं समझे, पातशाह कहन लगे जिहड़ा आ कां सी ना असल विच इह कां नहीं सी, इह आनंदपुर साहिब साडा लांगरी सी, इह साडा लांगरी सी। पातशाह लांगरी सी, हाँ लंगर वरताउण वाला सी। पातशाह कहन लगे भाई इह आउंदा हुंदा सी लंगर विच सेवा करदा सी बड़ी,
पर संगतां ने जदों आउणा ते इहने रौला पाउणा बहुत ज़्यादा हुंदा है। गुरमुखो इदां रौला पाउणा बहुत ज़्यादा। पातशाह कहण लगे सिखां नूं संगतां नूं भज भज के पैंदा सी, इदां सत्कार नहीं सिखां दा करदा सी। ते गुरु ने गुरमुखो सानू यह सिखाया है भी जदों सिख आ जिहड़ा ओह लंगर की सेवा करे, गुरु ग्रंथ साहिब पातशाह दी बाणी दे विच वी और सानू पुरातन ग्रंथां दे विच्चों वी इह शब्द मिल जांदे है भी सिख ने सेवा किवें करनी है। जो असीं धर्म ग्रंथ दे वचन पढ़दे हाँ ते भाई साहिब भाई गुरदास इक तां बाणी जिक्र वी आउंदा भाई गुरदास साहिब दा कि गुरसिखां नूं दे कर पिछों बचिया आप खवंदा। ਇਹ ਨਹੀਂ ਆ ਵੀ ਪਹਿਲਾਂ ਬਾਲਟੀਆਂ ਭਰ ਕੇ ਆਪਣੀਆਂ ਰੱਖ ਲਓ, ਇੱਦਾਂ ਨਹੀਂ। ਗੁਰਸਿੱਖਾਂ ਨੂੰ ਦੇ ਕਰ, ਪਹਿਲਾਂ ਗੁਰਸਿੱਖਾਂ ਨੂੰ ਦੇਣਾ ਹੈ, ਪਹਿਲਾਂ ਸੰਗਤ ਨੂੰ ਵਰਤਾਉਣਾ, ਪਿੱਛੋਂ ਬਚਿਆ ਆਪ ਖਵੰਦਾ। ਜੇ ਪਿੱਛੋਂ ਬਚ ਜਾਏ ਤਾਂ ਫਿਰ ਆਪ ਛਕਣਾ। ਇਹ ਨਹੀਂ ਆ ਵੀ ਪਹਿਲਾਂ ਹੀ ਫਿਕਰ ਪਿਆ ਵੀ ਆਪਾਂ ਨੂੰ ਕੀ ਬਚੇਗਾ, ਇੱਦਾਂ ਇਹ ਸਿੱਖਾਂ ਦੀ ਭਾਵਨਾ ਇਹ ਹੈ। ਫਿਰ ਕਿਤੇ ਇਹ ਸਾਨੂੰ ਬਚਨ ਮਿਲਦੇ ਨੇ ਭਾਈ ਰਤਨ ਸਿੰਘ ਭੰਗੂ ਦਾ, ਜਦੋਂ ਸਿੱਖ ਲੰਗਰ ਵਰਤਾਉਂਦੇ ਸੀ ਅਤੇ ਨਾਲ ਇਹ ਵੀ ਆਉਂਦਾ ਕਿ ਬੱਚੇ ਤੋਂ ਆਪ ਖਲੇ ਹੈ ਨਹੀਂ ਤੋ ਲੰਗਰ ਮਸਤ ਬਤੇ ਹੈ। ਇਹ ਵੀ ਭਾਈ ਰਤਨ ਸਿੰਘ ਭੰਗੂ ਜ਼ਿਕਰ ਆਉਂਦਾ ਸਾਨੂੰ, ਬੱਚੇ ਤੋਂ ਆਪ ਸਿੱਖ ਭਾਵਨਾ ਨਾਲ ਲੰਗਰ ਛਕਾਉਂਦੇ ਨੇ ਇੰਝ। ਫਿਰ ਕਿਤੇ ਗੁਰਮੁਖੋ ਸਾਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਵੇਲੇ ਜਿਹੜਾ ਸੀ ਬੁੱਧੂ ਦਾ ਜਿਹੜਾ ਸੀ ਆਵਾ ਕੱਚਾ ਰਹੇ, ਉਹ ਭਾਈ ਲੱਖੂ ਪਟੋਲੀਆ ਆਇਆ, ਗੁਰੂ ਅਰਜਨ ਸਾਹਿਬ ਪਾਤਸ਼ਾਹ ਗਏ ਲਾਹੌਰ ਅਤੇ ਭਾਈ ਬੁੱਧੂ ਦੇ ਆਵੇ ਚੱਲਦੇ ਸੀ ਗੁਰਮੁਖੋ, ਇੱਟਾਂ ਦੇ ਆਵੇ ਬਣਾਏ ਹੋਏ ਸੀ ਅਤੇ ਲੰਗਰ ਕੀਤਾ ਸਿੱਖਾਂ ਨੂੰ। ਕਈ ਉਦਾਹਰਨਾਂ ਸਾਨੂੰ ਲੰਗਰ ਦੀਆਂ ਮਿਲ ਜਾਂਦੀਆਂ ਨੇ ਵੀ ਲੰਗਰ ਸਿੱਖਾਂ ਨੇ ਕਿਸ ਭਾਣਾ ਨਾਲ ਛਕਾਉਣਾ। ਉੱਥੇ ਲੱਖੂ ਪਟੋਲੀਆ ਨਾਮ ਦਾ ਇੱਕ ਭੁੱਖਾ ਸਿੱਖ ਆਇਆ, ਭਾਈ ਲੱਖੂ ਅਰਦਾਸ ਕਰਦਾ ਪਿਆ, ਅੰਦਰ ਸਿੱਖ ਅਰਦਾਸ ਕਰਦੇ ਪਏ ਆ ਅਤੇ ਬਾਹਰੋਂ ਆਇਆ ਕਹਿਣ ਲੱਗਾ ਛਕਾ ਦਿਓ ਮੈਨੂੰ। ਉਹ ਕਹਿਣ ਲੱਗਾ ਹੁਣ ਕੋਈ ਟਾਈਮ ਹੈ ਲੰਗਰ ਦਾ, ਹੁਣ ਕੋਈ ਟਾਈਮ ਹੈ। ਔਰ ਇਹ ਗੱਲ ਸਮਝੋ, ਢਾਬਿਆਂ ਦੇ ਹੋਟਲਾਂ ਦੇ ਟਾਈਮ ਹੁੰਦੇ ਹੈ, ਲੰਗਰ ਦਾ ਕੋਈ ਟਾਈਮ ਨਹੀਂ ਹੁੰਦਾ। ਇਹ ਨੁਕਤਾ ਧਿਆਨ ਰੱਖਣਾ ਅਸੀਂ ਸਦਾ। ਅਸੀਂ ਕਹਿੰਦੇ ਲੰਗਰ ਦਾ ਹੁਣ ਲੰਗਰ ਟਾਈਮ ਖਤਮ ਹੋ ਗਿਆ ਜੀ, ਢਾਬਿਆਂ ਦੇ ਟਾਈਮ ਹੁੰਦੇ ਆ ਵੀ ਇੰਨੇ ਤੋਂ ਇੰਨੇ ਖੁੱਲ੍ਹਦਾ, ਇੰਨੇ ਤੋਂ ਇੰਨੇ ਬੰਦ ਹੁੰਦਾ। ਹੋਟਲਾਂ ਦੇ ਟਾਈਮ ਹੁੰਦੇ ਆ, ਗੁਰੂ ਕੇ ਲੰਗਰ ਦਾ ਕੋਈ ਟਾਈਮ ਨਹੀਂ ਹੁੰਦਾ। ਗੁਰਮੁਖੋ ਅਨੰਦਪੁਰ ਸਾਹਿਬ ਦੀ ਧਰਤੀ, ਗੁਰੂ ਪਾਤਸ਼ਾਹ ਲੰਗਰ ਚੈੱਕ ਕਰਦੇ ਨੇ, ਅੱਧੀ ਰਾਤ ਨੂੰ ਜਾ ਕੇ ਸਿੱਖਾਂ ਕੋਲ ਲੰਗਰ ਮੰਗਦੇ ਨੇ। ਜਦੋਂ ਫਿਰ ਭਾਈ ਨੰਦ ਲਾਲ ਜੀ ਦਾ ਲੰਗਰ ਸਭ ਤੋਂ ਵਧੀਆ ਕੱਢਿਆ, ਪਾਤਸ਼ਾਹ ਨੇ ਕਿਹਾ ਵੀ ਇਹਦਾ ਲੰਗਰ ਸਭ ਤੋਂ ਵਧੀਆ, ਅੱਧੀ ਰਾਤ ਜਾ ਕੇ ਮੰਗਿਆ। ਇਸੇ ਤਰ੍ਹਾਂ ਤੋਂ ਉਹ ਲੱਖੂ ਪਟੌਲੀ, ਉਹ ਜਿਹੜਾ ਭੁੱਖਾ ਸਿੱਖ ਸੀ, ਉਹ ਅੰਦਰ ਕਰੀ ਜਾਣ ਅਰਦਾਸਾਂ ਵੀ ਆਵਾ ਪੱਕਾ ਰਹੇ ਪੱਕਾ ਰਹੇ। ਰੱਜੇ ਹੋਏ ਕਹਿੰਦੇ ਸੀ ਵੀ ਪੱਕਾ ਰਹੇ, ਅਤੇ ਜਿਹੜਾ ਬਾਹਰ ਭੁੱਖਾ ਖੜਾ ਉਹ ਕਹਿੰਦਾ ਕੱਚਾ ਰਵੇ। ਅਤੇ ਗੁਰਮੁਖੋ ਗੁਰੂ ਦਰ ਦੇ ਉੱਤੇ ਰੱਜਿਆਂ ਦੀ ਅਰਦਾਸ ਨਹੀਂ, ਅਤੇ ਭੁੱਖਿਆਂ ਦੀ ਸੁਣੀ ਜਾਂਦੀ ਹੈ। ਅਤੇ ਉਹ ਕੱਚੇ ਹੀ ਰਹਿ ਗਏ ਸੀ ਆਵੇ, ਕਿਉਂਕਿ ਭੁੱਖੇ ਨੇ ਕਿਹਾ ਸੀ ਨਾ। ਇਸ ਕਰਕੇ ਇਹ ਯਾਦ ਰੱਖਣਾ ਹੈ ਅਸੀਂ, ਰੱਜੇ ਨਾਲੋਂ ਧਿਆਨ ਭੁੱਖੇ ਦਾ ਵੱਧ ਰੱਖਣਾ, ਕਿਉਂਕਿ ਭੁੱਖਾ ਲੋੜਵੰਦ ਹੈ। ਉਹ ਠੀਕ ਹੈ, ਬਾਅਦ ਵਿੱਚ ਪਾਤਸ਼ਾਹ ਨੇ ਹੁਕਮ ਕੀਤਾ ਵੀ ਤੇਰਾ ਕੱਚਾ ਇਹ ਵੀ ਪੱਕਿਆਂ ਦੇ ਭਾਈ ਵਿਕ ਜਾਏਗਾ, ਔਰ ਵਿਕ ਗਿਆ ਸੀ ਸਿੱਖ ਦਾ। ਤੋ ਇੱਦਾਂ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਭਾਈ ਇਹ ਕਾਂ ਨਹੀਂ ਮਾਰਿਆ, ਇਹ ਲਾਂਗਰੀ ਸੀ ਸਾਡਾ ਅਨੰਦਪੁਰ ਸਾਹਿਬ ਦੀ ਧਰਤੀ। ਅੱਛਾ ਪਾਤਸ਼ਾਹ, ਪਾਤਸ਼ਾਹ ਕਹਿੰਦੇ ਸਿੱਖ ਆਉਂਦੇ ਸੀ ਸੇਵਾ ਕਰਦਾ ਸੀ, ਪਰ ਸਿੱਖ ਆਉਂਦੇ ਸਿੱਖਾਂ ਨੂੰ ਭੱਜ ਭੱਜ ਕੇ ਪੈਂਦਾ ਸੀ, ਰੌਲਾ ਬੜਾ ਪਾਉਂਦਾ ਸੀ। ਅਤੇ ਇੱਕ ਦਿਨ ਪਾਤਸ਼ਾਹ ਕਹਿਣ ਲੱਗੇ ਦੂਰ ਤੋਂ ਸੰਗਤ ਆਈ, ਅੱਧੀ ਰਾਤ ਦਾ ਸਮਾਂ ਆਇਆ, ਅੱਧੀ ਰਾਤ ਦਾ ਸਮਾਂ ਅਤੇ ਕਈ ਦਿਨਾਂ ਤੋਂ ਭੁੱਖੀ ਸੰਗਤ ਜਦੋਂ ਲੰਗਰ ਵਿੱਚ ਪਹੁੰਚੀ ਅਤੇ ਉਹਨਾਂ ਕਿਹਾ ਵੀ ਭਾਈ ਸਾਹਿਬ ਲੰਗਰ ਚਾਹੀਦਾ। ਅਤੇ ਇਹ ਭਾਈ ਉਸ ਸਮੇਂ ਲੰਗਰ 'ਚ ਸੇਵਾ ਇਹ ਕਰਦਾ ਪਿਆ ਸੀ, ਇਹਨਾਂ ਨੇ ਕਿਹਾ ਇੱਥੋਂ ਚਲੇ ਜਾਓ, ਇਹ ਲੰਗਰ ਦਾ ਕੋਈ ਸਮਾਂ, ਅੱਧੀ ਰਾਤ ਨੂੰ ਆ ਕੇ ਮੰਗ ਲੈਂਦੇ ਹੋ। ਸਿੱਖਾਂ ਨੇ ਫਿਰ ਬੇਨਤੀ ਕੀਤੀ ਵੀ ਭਾਈ ਅਸੀਂ ਤਾਂ ਦੂਰ ਤੋਂ ਚੱਲ ਕੇ ਆਏ ਹਾਂ, ਦੂਰ ਸਾਨੂੰ ਕੀ ਲੰਗਰ ਦਾ ਪਤਾ, ਇੱਥੇ ਰਹਿੰਦੇ ਹੋਈਏ ਤਾਂ ਲੰਗਰ ਦਾ ਪਤਾ ਹੋਵੇ ਕੀ ਟਾਈਮ ਹੈ, ਅਸੀਂ ਤਾਂ ਬੜੀ ਦੂਰ ਚੱਲ ਕੇ ਆਏ, ਕਈ ਦਿਨਾਂ ਤੋਂ ਭੁੱਖੇ ਹਾਂ। ਇਹ ਕਹਿਣ ਲੱਗੇ ਰੌਲਾ ਹੀ ਪਾਉਂਦਾ ਰਿਹਾ, ਚਲੋ ਜਾਓ ਇੱਥੋਂ ਚਲੇ ਜਾਓ, ਕੱਲ੍ਹ ਨੂੰ ਆਉਣਾ, ਹੁਣ ਨਹੀਂ ਇੱਥੇ ਵੜਨਾ ਕਿਸੇ ਨੇ ਆ ਕੇ। ਅਤੇ ਇੱਕ ਸਿੱਖ ਨੇ ਕਿਹਾ ਸੀ ਕਿੱਦਾਂ ਕਾਮ ਨੂੰ ਰੌਲਾ ਪਾਉਂਦਾ, ਸਿੱਖ ਐਸੇ ਥੋੜ੍ਹਾ ਹੁੰਦੇ ਆ, ਸਿੱਖ ਤਾਂ ਮਿੱਠ ਬੋਲੜਾ ਜੀ,
ਹਰ ਸੱਜਣ ਸਵਾਮੀ ਮੋਹਰਾ ਪਰਮਾਤਮਾ ਮਿੱਠਾ ਬੋਲਦਾ, ਗੁਰੂ ਮਿੱਠਾ ਬੋਲਦਾ, ਅਤੇ ਫਿਰ ਸਿੱਖ ਵੀ ਤਾਂ ਮਿੱਠਾ ਹੀ ਬੋਲੇ ਨਾ, ਕਿੱਦਾਂ ਰੌਲਾ ਪਾਉਂਦਾ ਕਾਂ ਦੇ ਵਾਂਗ। ਅਤੇ ਪਾਤਸ਼ਾਹ ਕਹਿੰਦੇ ਭਾਈ ਫਿਰ ਭੁੱਖਿਆਂ ਨੇ ਕਿਹਾ ਵੀ ਕਾਂ ਵਾਂਗ ਰੌਲਾ ਪਾਉਂਦਾ ਇਹ ਮਰਿਆ, ਅਤੇ ਕਾਂ ਵਾਂਗ ਹੀ ਜਿਉਂਦੇ ਜੀ ਰੌਲਾ ਪਾਉਂਦਾ ਸੀ। ਪਾਤਸ਼ਾਹ ਕਹਿੰਦੇ ਕਾਂ ਬਣ ਗਿਆ ਅਤੇ ਹੁਣ ਇੱਥੇ ਰੌਲਾ ਪਾਈ ਜਾਂਦਾ ਸੀ, ਕਾਂ ਵਾਂਗ ਜਿਉਂਦੀ ਰੌਲਾ ਪਾਉਂਦਾ ਸੀ, ਅਤੇ ਕਾਂ ਹੀ ਪਾਤਸ਼ਾਹ ਕਹਿੰਦੇ ਮਰਿਆ ਅਤੇ ਕਾਂ ਵਾਂਗ ਜਿਉਂਦੀ ਗੁਜ਼ਾਰੀ ਸੀ, ਰੌਲਾ ਪਾਤਸ਼ਾਹ ਕਹਿੰਦੇ ਇੱਥੇ ਵੀ ਕਾਂ ਬਣ ਕੇ ਰੌਲਾ ਹੀ ਪਾਉਂਦਾ ਰਿਹਾ। ਪਰ ਸਾਡਾ ਸਿੱਖ ਸੀ ਭਾਈ, ਸੇਵਾ ਤਾਂ ਕਰਦਾ ਹੀ ਸੀ ਨਾ, ਇਸ ਕਰਕੇ ਅਸੀਂ ਇਹਨੂੰ ਇਸ ਜੋਨੀ 'ਚ ਪਿਆ ਹੋਇਆ ਦੇਖ ਵੀ ਨਹੀਂ ਸਕਦੇ। ਪਾਤਸ਼ਾਹ ਕਹਿੰਦੇ ਇਸ ਕਰਕੇ ਤੀਰ ਮਾਰ ਕੇ ਹੁਣ ਮੁਕਤ ਕਰ ਦਿੱਤਾ ਇਹਨੂੰ। ਇਹ ਹੁਣ ਗੁਰਮੁਖੋ ਇਹ ਸਿੱਖਿਆਵਾਂ ਹੁੰਦੀਆਂ ਨੇ ਗੁਰੂ ਦੀਆਂ, ਸਾਨੂੰ ਸਿਖਾਇਆ ਗੁਰੂ ਨੇ ਲੰਗਰ 'ਚ ਸੇਵਾ ਕਿਸ ਭਾਵਨਾ ਨਾਲ ਕਰਨੀ ਹੈ, ਇਸ ਭਾਵਨਾ ਨਾਲ ਕਰਨੀ ਹੈ ਜਿਵੇਂ ਭਾਈ ਘਨੱਈਆ ਕਰਦਾ ਵੀ ਮੇਰਾ ਗੁਰੂ ਹੀ ਮੰਗ ਰਿਹਾ। ਇੱਦਾਂ ਹੋਣੀ ਇਹ ਭਾਵਨਾ ਇਹ ਹੋਣੀ ਚਾਹੀਦੀ ਹੈ। ਕਿੰਨੀ ਭਾਵਨਾ ਭਾਈ ਘਨੱਈਏ ਦੀ ਵੀ ਮੇਰਾ ਗੁਰੂ ਹੀ ਮੰਗ ਰਿਹਾ ਪਾਣੀ, ਅਤੇ ਅਸੀਂ ਵੀ ਇਸੇ ਭਾਵਨਾ ਨਾਲ ਸੇਵਾ ਕਰਨੀ ਹੈ ਵੀ ਇਹ ਪ੍ਰਸ਼ਾਦਾ ਗੁਰੂ ਗੋਬਿੰਦ ਸਿੰਘ ਨੂੰ ਛਕਾ ਰਹੇ ਹਾਂ। ਜਦੋਂ ਇਹ ਭਾਵਨਾ ਬਣੇਗੀ ਨਾ ਫਿਰ ਗੁਰਮੁਖ ਗੱਲ ਬਣਨੀ ਹੈ। ਪਾਤਸ਼ਾਹ ਸੱਪ, ਤੁਸੀਂ ਸੱਪ ਮਾਰਿਆ, ਇਹ ਸੱਪ ਕਿਉਂ ਮਾਰਿਆ? ਪਾਤਸ਼ਾਹ ਕਹਿੰਦੇ ਇਹ ਮਸੰਦ ਸੀ ਪੁਰਾਣਾ, ਧਿਆਨ ਮਾਇਆ ਦੇ ਵੱਲ ਸੀ, ਇਸ ਕਰਕੇ ਇਹ ਬਾਣੀ ਨਹੀਂ, ਜੇ ਬਾਣੀ ਵੀ ਪੜ੍ਹਦਾ ਸਿਮਰਨ ਵੀ ਕਰਦਾ ਤਾਂ ਇਹਦਾ ਧਿਆਨ ਸਿਰਫ ਇਸ ਗੱਲ ਪਿੱਛੇ ਹੁੰਦਾ ਵੀ ਬਾਣੀ ਪੜ੍ਹਾਂ, ਸੇਵਾ ਕਰਾਂ, ਮੈਨੂੰ ਪੈਸੇ ਮਿਲਣ, ਧਨ ਧਨ ਕਰਨਾ ਸੀ। ਪਾਤਸ਼ਾਹ ਕਹਿੰਦੇ ਭਾਈ ਇਸ ਕਰਕੇ ਇਹ ਸੱਪ ਬਣ ਗਿਆ, ਮਾਇਆ ਦਾ ਸੱਪ ਸੀ, ਇਹ ਸੱਪ ਬਣ ਗਿਆ ਪਾਤਸ਼ਾਹ ਕਹਿੰਦੇ। ਪਰ ਫਿਰ ਵੀ ਭਾਈ ਸਿੱਖੋ ਸਾਡੇ ਚਰਨਾਂ 'ਚ ਰਹਿੰਦਾ ਰਿਹਾ, ਇਸ ਕਰਕੇ ਇਹਦਾ ਵੀ ਉਧਾਰ ਕੀਤਾ ਹੈ, ਅਸੀਂ ਸੱਪ ਦਾ ਉਧਾਰ ਕੀਤਾ, ਕਾਂ ਦਾ ਉਧਾਰ ਕੀਤਾ। ਚੱਲਦਿਆਂ ਚੱਲਦਿਆਂ ਫਿਰ